एमएलए बनना है तो फिर इन्नी तनखा है तो फिर वास्ते मर मर के टिकटा वास्ते क्यों भजते फिर अपने प्रधान के घरें मैं टिकट मैं कोई होर काम कर लो फिर जे तनखा ही इन्नी लेनी है जेड़ी जेड़े वास्ते तुसी अप्लाई की है ओनी तनखा मिलूगी ओनी पेंशन मिलूगी वैसे जेड़ा तो कोई बेईमान है ठग उन्हें जरूर फड़ो असी भी तुहाडे नाल पर सारयां नूं आपां वारी वारी ये काम च ना उलझाइए आ जेड़ी गल कही बहुत जेन्युइन है तुसी दिल्ली च भी कल ही अजे तुहाडियां तनखावां तुहाडी गवर्नमेंट ने वधाईयां कल ही दिल्ली च होया तुसी इत्थे जो भी जेन्युइन बनता जो भी जेन्युइन बनता एंड पेंशन जेन्युइन बनदियां ने आपां नूं सगों वी शुड पे देम वेल सो दैट इस काम वाल किसी का ध्यान ही ना हो सके जी आप अंडर पे करांगे फिर जिनी मर्जी कोशिश कर लियो भगवंत मान जी फिर यह काम किसी ना किसी की जेब वाल हाथ तुर ही पैना तो कृपा करके मेरी बेनती यह है कि ये सप्रगट सिंह लाया इन्हें बहुत चंगा किया डॉक्टर सुखी जी ने जी गल कही सानू तस्लीम करनी चाहिए लेट अस नॉट फोर्स आर कोलीग्स इन टू समथिंग एल्स बहुत सारे नेक नीति ना काम करना चाहते तुसी भी चंगे हो चंगी तुसी पॉलिसी अडोप्ट करना चाहते हो सो लेट अस नॉट अपने आप ही आपां इन्हां दा जो बनदा हक है हुण चीफ सैकटरी साहब बैठे ने जे साडा प्रोटोकॉल इन्हां उत्ते है तो दैन ओबियसली साडियां पेंशनस शुड एटलीस्ट जे उत्ते नहीं ने तो एट पार होनियां चाहीदियां कोई गुनाह थोड़ा कि जे असीं एमएलए बन गए तो इस गल कर मैं रिक्वेस्ट करांगा कि इहदे वल थोड़ा जिहा आप ध्यान प्लीज दिओ जी माणयोग मुख्यमंत्री जी बाबा साहब डॉक्टर साहब प्रगट जी तुसी मामला उठाया पेंशन का असी तनखाह नहीं घटा रहे ना ही बंद कर रहे हैं तनखाह जदों तक लोग तुहानू चुनणगे वह मिलणगे पत्ते मिलणगे हल्के दे पत्ते ने मिलते ने मैं एमपी रहा बेसिक पे 50,000 सी बाकी पत्ते मिलते सी पर तुसी जे कंपेयर करोगे कि चीफ सैकटरी लैवल है साडा जा इंपलाइज नाल इंपलाइज जे 20 साल नौकरी करूगा तो उन्हें पेंशन मिलती है सर जे 20 तो घट करूगा उन्हें पेंशन नहीं मिलती तो फिर एम एल ए तो 5 साल बन गया तो फिर तुसी चीफ सैकटरी का लैवल ले लिया सारी उम्र वास्ते कोई बंदा 27 साल का एम एल ए बन गया 32 साल का वो हो गया 32 साल तो बाद अगली बार टिकट नहीं मिली तो 32 साल तो बाद सारी उम्र लई मतलब इंपलाइज के बराबर का किमें ले सकता सर बाजवा साहब नहीं नहीं एक मिनट सर लैट मी स्पीक सर नहीं अग्नि अग फिर अग्निवीर तो उन्होंने पूछ लो अग्निवीर वाले बैठे ने असी तो अनू एक कहने नहीं एक मिनट सर सर बाजवा साहब बाजवा साहब बाजवा बैठो बाजवा साहब एक बाजवा सीएम साहब ने गल कर लो बाद कर लियो बाजवा साहब जदों टिकट मंगदे हो मैं हूँ बोल लैन दो जो टिकट मंगदे हो एमएलए की उदो नहीं पता होंदा कि नहीं तनखा है तुसी उस नौकरी वास्ते अप्लाई क्यों करते हो फिर जिदी तनखा इन्नी है मैं एक मिनट जो मैं पता है कि सर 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 प्लीज लेट लेट मी स्पीक सर टिकट मंगते हो बैठो टिकट मेरे पता नहीं की कह के मंगते हो एमएलए बना दो एक बारी बाकी साडा काम है तुसी बात करियो सर जो थोनू सर बात सुन सुनो तो सही बैठो सर सुनो तो सही ना सर सुनो ना मैं रोज सुनाऊंगा मैं चुने हुए मैं सुनाऊंगा तुम सुन भी हाथ पा लो हूं 5 साल सर जो एड्रेस किया जाए नहीं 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 सर यह जाता यह हो ना सर जाता यह हो एमएलए चुन तो बाद तनखा उन्होंने या पेंशन जी है जी है निश्चित की जाती है कि इन्नी मिलूगी जो पता है कि एमएलए बनना है फिर इन्नी तनखा है तो फिर वास्ते मर मर के टिकटा वास्ते क्यों भजते फिर अपने प्रधान के घरें मैं टिकट मैं कोई होर काम कर लो फिर जे तनखा ही इन्नी लेनी है जेड़ी जेड़े वास्ते तुसी अप्लाई की है ओनी तनखा मिलूगी ओनी पेंशन मिलूगी वैस इट बाजवा जी दिल्ली नहीं सी बधानी चाहिए गल कर भी इतने हर चीज के उत्ते वाई डू यू मेक एवरीथिंग ड्रामेटिक Why are you always playing to the gallery? 24 घंटे तुसी ध्यान तुहाडा लाइव प्रोग्राम वाल ही हुंदा जे जेन्युइन तुहाडे सामने गल रख अहीं कहिंदे बंद कर दो जी बंद कर दो जे होर बाजवा जी बैठो हवें बंद कर बाजवा जी बैठो चेयर पर डेस्क बाजवा साहब मुख्यमंत्री साहब हां वधाउण वास्ते ऑल पार्टी सर ऑलरेडी कमेटी बनी हुई है सर तनखाहां वास्ते रिव्यू करांगे ठीक है ना पर कांग्रेस नूं कोई उम्मीद नहीं रखनी चाहिए साडे तों लोगों है पंजाब 3 करोड़ लोगों किसी भी गल की कोई गल है जे तुम जो तुम पता है एक मिनट एक
ਡਿਪਾਰਟਮੈਂਟ ਸਰ ਸਰ ਤੁਹਾਨੂੰ ਜਦੋਂ ਤੁਸੀਂ ਰਾਜ ਸਭਾ ਦੇ ਮੈਂਬਰ ਸੀ ਤਾਂ ਤੁਹਾਨੂੰ ਬਹੁਤ ਤਨਖਾਹ ਮਿਲਦੀ ਸੀ ਤੁਸੀਂ ਕਿਹਾ ਮੈਂ MLA ਦੀ ਸੇਵਾ ਕਰਨੀ ਹੈ ਪੰਜਾਬ 'ਚ ਤੁਹਾਨੂੰ ਪਤਾ ਨਹੀਂ ਫਿਰ ਕਿੰਨੀ ਤਨਖਾਹ ਹੈ ਤੁਸੀਂ ਘੱਟ ਤਨਖਾਹ ਵੱਲ ਕਿਉਂ ਆਏ ਫਿਰ ਟਿਕਟ ਲੈ ਕੇ ਸਰ ਸੇਮ ਹੈ ਜੇ ਦੇਖੋ ਦਿਸ ਇਜ਼ ਰਿਟਨ ਕਿ ਇੰਨੀ ਇੰਨੀ ਤਨਖਾਹ ਹੈ ਦਿਸ ਇਜ਼ ਰਿਟਨ ਕਿ ਇੰਨੀ ਤਨਖਾਹ ਹੈ ਇੰਨੀ ਪੈਨਸ਼ਨ ਹੈ ਅਪਲਾਈ ਕਰਨਾ ਆਪਣੀ ਪਾਰਟੀ ਦੇ ਪ੍ਰਧਾਨ ਨੂੰ ਕਹੋ ਮੇਰੀ ਪਹਿਲਾਂ ਤਨਖਾਹ ਵਧਾਓ ਜਾਂ ਮੈਨੂੰ ਕੋਈ ਭੱਤਾ ਦਿਓ ਤਾਂ ਮੈਂ ਕਰੂੰਗਾ ਅਦਰਵਾਈਜ਼ ਨਹੀਂ ਕਰੂੰਗਾ ਡਾਕਟਰ ਸੁਖੀ ਮੰਤਰੀ ਜੀ ਕੋ ਕਹਿਣਾ ਚਾਹੁੰਦੇ ਆ ਇੱਕ ਮਿੰਟ ਚੀਮਾ ਜੀ ਕੋ ਕਹਿਣਾ ਚਾਹੁੰਦੇ ਆ ਮੈਂ ਬੈਠੋ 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 ਸਰਦਾਰ ਪ੍ਰਗਟ ਸਿੰਘ ਜੀ ਬੈਠੋ ਮੈਂ ਇਹਨੂੰ ਕਲੀਅਰ ਕਰ ਦਾਂ ਦੋ ਬੈਠੋ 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 ਆਲਰੇਡੀ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਆਪਣੀ ਤਨਖਾਹ ਦੇ ਸੰਬੰਧ ਚ ਗੱਲ ਕਰ ਰਹੀ ਆ ਆਲਰੇਡੀ ਜਿਹੜੀ ਕਮੇਟੀ ਆ ਆਲਰੇਡੀ ਭਾਜਪਾ ਪਲੀਜ਼ ਇੱਕ ਮਿੰਟ ਸੁਣ ਲਓ ਹੁਣ ਤੁਸੀਂ ਸੁਣ ਨਹੀਂ ਸਕਦੇ ਕਮੇਟੀ ਬਣੀ ਹੋਈ ਆ ਉਸ ਕਮੇਟੀ 'ਚ ਤੁਸੀਂ ਆਪਦਾ ਮੁੱਦਾ ਰੱਖ ਸਕਦੇ ਹੋ ਮਾਨਯੋਗ ਸਪੀਕਰ ਸਾਹਿਬ ਦੇ ਚੇਅਰਮੈਨ ਨੇਗੇ ਔਰ ਤੁਹਾਡੇ ਵੀ ਮੈਂਬਰ ਉਹਦੇ ਮੈਂਬਰ ਨੇਗੇ ਔਰ ਸਾਡੇ ਸਰਕਾਰ ਦੇ ਵੀ ਹੁੰਦੇ ਨੇਗੇ ਸੋ ਤੁਸੀਂ ਉੱਥੇ ਤੁਸੀਂ ਆਪਣੀ ਗੱਲ ਰੱਖ ਸਕਦੇ ਇਹ ਜਿਹੜਾ ਹੈਗਾ ਸਿਰਫ ਪੈਨਸ਼ਨ ਦਾ ਹੈਗਾ ਤਨਖਾਹ ਵਧਾਉਣ ਵਾਲੇ ਮੁੱਦੇ 'ਤੇ ਇੱਕ ਮਿੰਟ ਮੈਨੂੰ ਕਲੀਅਰ ਕਰ ਲਓ ਆਲਰੇਡੀ ਜਿਹੜੀ ਹੈਗੀ ਆ ਮਾਨਯੋਗ ਸਪੀਕਰ ਸਾਹਿਬ ਦੀ ਅਗਵਾਈ 'ਚ ਪਹਿਲਾਂ ਇੱਕ ਕਮੇਟੀ ਚੱਲ ਰਹੀ ਆ ਉਹ ਕੋਈ ਉਹਦੇ ਫਾਈਨਲ ਨਹੀਂ ਕੀਤਾ ਜੇ ਤੁਸੀਂ ਤੁਹਾਨੂੰ ਲੱਗਦਾ ਤੁਸੀਂ ਆਪਣੀ ਆਪਣੀ ਗੱਲ ਲਿਖਤੀ ਤੌਰ ਤੇ ਦੇ ਦਿਓ ਜਿਹਨੂੰ ਵਧਾਉਣੀ ਚਾਹੁੰਦਾ ਗੱਲ ਖਤਮ ਕਰੋ ਮਾਨਯੋਗ ਮੁੱਖ ਮੰਤਰੀ ਜੀ ਮੁੱਖ ਮੰਤਰੀ ਸਾਹਿਬ ਸਰ ਬਾਜਵਾ ਸਾਹਿਬ ਦੀ ਮੈਂ ਇੱਕ ਇੰਟਰਵਿਊ ਸੁਣੀ ਬਾਜਵਾ ਸਾਹਿਬ ਦੀ ਮੈਂ ਇੱਕ ਇੰਟਰਵਿਊ ਸੁਣੀ ਜਿਹਦੇ ਵਿੱਚ ਕਹਿੰਦੇ ਸੀ ਮੇਰੀ 65 ਸਾਲ ਦੀ ਉਮਰ ਹੋ ਗਈ ਮੈਂ ਬਹੁਤ ਸਰਵ ਕਰ ਲਿਆ ਮੈਂ 5 ਚੀਫ ਮਿਨਿਸਟਰਾਂ ਦੇ ਅੰਡਰ ਕੰਮ ਕੀਤਾ ਕੈਬਨਿਟ ਮਿਨਿਸਟਰ ਵੀ ਰਿਹਾ ਹੁਣ ਮੈਂ ਪੰਜਾਬ ਦੀ ਸੇਵਾ ਕਰਨੀ ਹੈ ਇਸ ਵਾਰ ਮੈਂ ਇੱਥੋਂ ਲੜੂੰਗਾ ਆਪਣੀ ਕੰਸਟੀਚੁਐਂਸੀ ਮੈਂ ਸੇਵਾ ਕਰਨੀ ਅਤੇ ਹੁਣ ਇੱਥੇ ਆ ਕੇ ਕਹਿੰਦੇ ਸੇਵਾ ਤਨਖਾਹ ਵਧਾਓ ਸੇਵਾ ਦੀ ਸੇਵਾ ਦੀ ਪੈਨਸ਼ਨ ਦਿਓ ਸੇਵਾ ਦੀ ਆਹ ਕਰੋ ਸਰ ਇਹ ਤਾਂ ਨਾ ਕਰੋ ਨਾ ਤੁਹਾਨੂੰ ਪਤਾ ਸੀ ਨਾ ਤੁਸੀਂ ਰਾਜ ਸਭਾ ਛੱਡ ਕੇ ਆਏ ਹੋ ਅਤੇ ਤੁਹਾਨੂੰ ਪਤਾ ਸੀ ਕਿ MLA ਬਣਨਾ ਹੈ ਇੰਨੀ ਤਨਖਾਹ ਹੈ ਤੁਸੀਂ ਕਿਉਂ ਅਪਲਾਈ ਕੀਤਾ ਫਿਰ ਬਾਜਵਾ ਜੀ ਸਾਰੇ ਤੁਸੀਂ ਇਹੀ ਗੱਲ ਕਰ ਰਹੇ ਹੋ ਜਿੰਨੀ ਤਨਖਾਹ ਹੈ ਸਰ ਉੱਨੀ ਮਿਲੂਗੀ ਸਰ ਦੋਨੀਓ ਮਿਲੂਗੀ ਲੋਕ 5-5 ਹਜ਼ਾਰ ਤੇ ਕੰਮ ਕਰ ਰਹੇ ਹੈ ਪੰਜਾਬ ਦੇ ਬੇਰੁਜ਼ਗਾਰ ਲੋਕ 5-5 ਹਜ਼ਾਰ ਤੇ ਕੰਮ ਕਰ ਰਹੇ ਹੈ ਫਿਰ ਵੀ ਘਰੇ ਰੋਟੀ ਪੱਕਦੀ ਹੈ ਸੋ ਇਹ ਨਾ ਕਰੋ ਆਪਾਂ ਅੱਗੇ ਚੱਲੀ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ ਇੱਕ ਮਿੰਟ ਸਰ ਸੁਖੀ ਜੀ ਬੈਠੋ ਬਾਜਵਾ ਜੀ ਬੈਠੋ ਬੈਠੋ ਪ੍ਰਗਟ ਸਿੰਘ ਜੀ ਬੈਠੋ ਸੁਖੀ ਅਸੀਂ ਤਾਂ ਅਸੀਂ ਕੋ ਇੱਕ ਮਿੰਟ ਸਰ ਸੀਐਮ ਸਾਹਿਬ ਨੂੰ ਧਿਆਨ ਮਾੜਾ ਜਿਹਾ ਪਲੀਜ਼ ਇੱਕ ਮਿੰਟ ਜੀ ਸੀਐਮ ਸਾਹਿਬ ਇੱਕ ਮਿੰਟ ਸੁਣੋ ਤਾਂ ਸਹੀ ਹਾਂਜੀ ਸੀਐਮ ਸਾਹਿਬ ਢੱਠੇ ਖੂਹ ਜਿਹੜੇ ਸ਼ਬਦ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਹੇ ਜਾ ਰਹੇ ਨੇ ਉਹ ਰਿਕਾਰਡ ਨਾ ਕੀਤੇ ਜਾਣ ਹਾਂਜੀ ਚੋਰ ਚੱਕੇ ਵੀ ਰਿਕਾਰਡ ਨਾ ਰਿਕਾਰਡ ਕੀਤੇ ਜਾਣ ਜੀ ਸੁਖੀ ਜੀ ਸੀਐਮ ਸਾਹਿਬ ਜੀ ਅਸੀਂ ਇਹ ਅਸੀਂ ਕੋਈ ਅਸੀਂ ਨਹੀਂ ਕਿਹਾ ਤੁਹਾਡੀ ਕਿਸੇ ਦੀ ਤਨਖਾਹ ਵਧਾ ਕੇ ਜਾਓ ਅਸੀਂ ਕਹਿੰਦੇ ਵੀ ਜਿਹੜਾ ਕਹਿੰਦਾ ਵੀ ਤੁਸੀਂ ਸਪੈਂਸ਼ਨ ਦੇ ਨਾਲ DA ਲਾਇਆ ਉਹਦੇ ਨਾਲ ਕਹਿੰਦਾ ਜਿਹੜੇ ਵਿਚਾਰੇ ਸਾਨੂੰ ਆਪਣੀ ਅਸੀਂ ਬਾਅਦ ਦੀ ਗੱਲ ਆ ਤੇ ਗੱਲ ਕਰੀ ਜਿਹੜੇ ਸਾਡੇ ਨਾਲ ਡਰਾਈਵਰ ਚੱਲਦਾ ਦੇਖੋ ਜੇ ਤੁਸੀਂ ਆਪਣਾ ਪ੍ਰਾਈਵੇਟ ਡਰਾਈਵਰ ਲੈਂਦੇ ਆ ਉਹਨੂੰ ਤੁਸੀਂ ਦਿੰਦੇ 10,000 ਜੇ ਸਰਕਾਰੀ ਜੋਬ ਜਾਂ ਲੱਖ ਲੈਂਦਾ ਹੋਵੇ ਅਸੀਂ ਕਹਿੰਦੇ ਜੇ ਤੁਸੀਂ ਥੋੜ੍ਹੀ ਉਹਦੀ ਤਨਖਾਹ ਵੱਧ ਜਾਏ ਤਾਂ ਉਹਦਾ ਸਰਕਾਰ ਦਾ ਵੀ ਫਾਇਦਾ ਜੇ ਅਸੀਂ ਆਪਣਾ ਪ੍ਰਾਈਵੇਟ ਰੱਖਾਂਗੇ 10 ਤੋਂ ਜੇ ਉਹਦੀ 15 ਹੋ ਜਾਏਗੀ ਜਾਂ 20 ਹੋ ਜਾਏਗੀ ਉਹਦੇ ਵਿੱਚ ਕੀ ਨੁਕਸਾਨ ਆ ਸਰਕਾਰ ਹਰ ਇੱਕ ਮਿੰਟ ਕਰ ਲੈਂਦੇ ਹੋ ਜੀ ਇੱਕ ਮਿੰਟ ਦੂਸਰਾ PA ਜੀ PA ਦੱਸੋ ਜੀ PA ਨੂੰ 10,000 ਚ ਉਹਦੀ ਜੇ ਉਹਨੂੰ DA ਕਰਦੇ ਹੋਵੇ ਤੈਨੂੰ 10,000 ਪਲੱਸ DA ਘੱਟ ਤੋਂ ਘੱਟ ਤੁਸੀਂ ਕੋਈ ਤਾਂ ਅਸੀਂ ਇਹ ਅਸੀਂ ਇੰਨੀ ਕੀ ਮੰਗ ਕਰਦੇ ਇਸ ਤੋਂ ਬਾਅਦ ਮੰਗਦੇ ਨਹੀਂ ਅਸੀਂ ਕੁਛ ਜੀ ਜੰਗੀ ਲਾਲ ਜੀ ਪ੍ਰਗਟ ਜੀ ਕੁਛ ਕਹਿਣਾ ਚਾਹੁੰਦੇ ਜੰਗੀ ਲਾਲ ਜੀ ਬੈਠੋ ਜੀ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਕਿ ਮੈਂ ਇੱਕ ਇਹੋ ਜਿਹਾ ਇਸ਼ੂ ਲੈ ਆਂਦਾ ਜਿਹੜਾ ਸ਼ਾਇਦ ਸਾਡੇ ਚੀਫ ਮਿਨਿਸਟਰ ਸਾਹਿਬ ਨੂੰ ਬਹੁਤਾ ਚੰਗਾ ਨਹੀਂ ਲੱਗਿਆ ਉਹਦਾ ਕਾਰਨ ਇਹ ਹੈ ਇੱਕ ਮੈਂ ਹੋਰ ਜ਼ਰੂਰ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਜਿਹੜਾ MLA ਦਾ ਪ੍ਰੋਟੋਕਾਲ ਆ ਨਾ ਉਹ ਵੀ ਉੱਥੇ ਲਿਆਂਦਾ ਜਾਵੇ ਜਿੱਥੇ ਸਰਕਾਰ ਦਾ ਸਿਸਟਮ ਕੰਮ ਕਰਦਾ ਕਿਉਂਕਿ ਫਿਰ ਆਪਾਂ ਪ੍ਰੋਟੋਕਾਲ ਵੀ ਕਾਹਦੇ ਲਈ ਰੱਖਣਾ ਉਹ ਵੀ ਖਤਮ ਕਰ ਦਿਓ ਬਿਲਕੁਲ ਖਤਮ ਕਰ ਦਿਓ ਇਹਦੇ 'ਚ ਕੋਈ ਰੌਲਾ ਨਹੀਂ ਹੈਗਾ ਕਿਉਂਕਿ ਮੈਨੂੰ ਇਹ ਕੋਈ ਪ੍ਰੋਬਲਮ ਨਹੀਂ ਹੈ ਲੇਕਿਨ ਅਲਟੀਮੇਟਲੀ ਜਦੋਂ ਇੱਕ ਤੁਸੀਂ ਡੈਕੋਰਮ ਦੇ ਵਿੱਚ ਕੰਮ ਕਰਦੇ ਆ ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਤਾਂ ਖੜੋਗੇ ਤੁਹਾਨੂੰ ਕਿਸੇ BDO ਨੇ ਨਹੀਂ ਖੜ੍ਹ ਦੇਣਾ ਤੁਹਾਨੂੰ ਕਿਤੇ JE ਤੇ ਪੰਚਾਇਤ ਸੈਕਟਰੀ ਨੇ ਨਹੀਂ ਖੜ੍ਹ ਦੇਣਾ ਮਾਨ ਸਾਹਿਬ ਥੋੜ੍ਹਾ ਜਿਹਾ ਤੁਹਾਡੇ ਨਹੀਂ ਮੈਂ ਮੈਨੂੰ ਕੋਈ ਇਹ ਪ੍ਰੋਬਲਮ ਨਹੀਂ ਹੈ ਲੇਕਿਨ ਉਹਨੂੰ ਵੀ ਆਪਾਂ ਲੋਅਰ ਕਰ ਲਈਏ ਸੋ ਦੈਟ ਕਿ ਅਲਟੀਮੇਟਲੀ ਇਹ ਗੱਲ ਨੂੰ ਕਿਉਂਕਿ ਜੇ ਹਰ ਚੀਜ਼ ਹੀ ਗੈਲਰੀ ਨਾਲ ਖੇਡਣੀ ਹੈ ਤਾਂ ਖੇਡੀ ਲਵੋ